अस्सलाम वालेकुम गाइस, वेलकम टू माय नवा व्लॉग। ते और सुनाओ, ठीक ठाक सेहत भी तक गेंगे ने राजी बाजी हो। ते फिलहाल गाइस आज का व्लॉग इतना ज़्यादा मज़ेदार होने वाला क्योंकि आज आप को शेरू ते आज यकीन करो इतना मज़ा आने वाला क्योंकि आज पहले सब ना पहला घर में कुकड़ी लाल कनार के अज तक ना इो जो मैं कोई काम नहीं तेन खाया। तो कुकड़ी एक बीमारी गवाणी जाती है पर साड़ी नहीं, साड़ियाँ तो माशाला सेहतमंद खुराक खुराक मैं अपनी देसी पाई रखता उन्होंने चौथा बिले पिया ना बीमार बीमार हूँ जाग बाबा जी पहले हलाल कराते हैं, मुड़ कराते हैं आटा जोड़ा वो सटते हैं जाग चक्की तो वह पियाँ मुड़ जो जानवर वानवर वेखे मुड़ थोड़ी जी सैर। मैं आखा अज तो ब्लॉग थस कटते इन्ना स्वादी होना तो यार जो नवे नवे चेत चेती लाई कर ले शेरू आप जरा चाबी ला ली। तो डंडी जी की है यार शहरी उत्ती चंगी लम्मी डंडी ये मैं तुम दसदा दोस्तों की है ये डंडी यार। जिम्मे तुम पता उस एक दोस्त अपना विरा जरा गले से डोर फेरी है ना वह मतलब बड़ा काम खराब होया उस वास्ते जी डंडी जी लाई गई है। मतलब वो मतलब एक जरा ना अपनी प्रोटैक्शन वास्ते नाले होर भी तुम पता हिसाब बड़ा अफसोस होया और मसला कोई नहीं है जिम्मे कि चेक कर सकते डंडी शंडी मैं लवा ली है हूँ स्कूटर अपना फुल टू रेडी है। तो हुकूमत की तरफों भी जरा है ना ऐलान हो गए जिस डंडी ना लवाई तो उन्होंने उसी चलान तो फिलहाल हूँ जाने आप आगा। तो और यार कड़िया चलान वाली गलों जो मैं ला दी तुम होर चीज़ लगता चेक कर सकते हो मुर्गी हो गई है हलाल तो यह वेख सकते हो मुर्गी के नालों नाल मैं भी इतने हाँ तो हूँ फिलहाल जा रहा जिन्हें मुर्गी है जिन्हें मतलब आखिया है हलाल करवा दे तो उन्होंने मैं जरा मुर्गी वापस करा छुरी देव हूँ मैं जरा है मुड़ आटा थोड़ा जि पैना वो पियाव तो होर तुम जो शुगर मेला जो मैं करता वा वो मैं तुम खाँगा तो मेरे नाल उदा पर कि नहीं जाना क्योंकि आई वीडियो बड़ी क्या है नहीं लिया की याद है बड़े दिन हो गए बोतल नहीं पीती यार तू आज मुड़ ए अपने नाल वड्डी तू बोतल चाय बनाया नहीं लिया नहीं लिया किते जाऊं मैं हूं तू अच्छा ओ नीले दी गड्डी जी नहीं लिया उरा मेरा गल सुन इना ना लाइक शेयर तक कीता करन लाइक शेयर की आख तेरिया थे परिया वीडियो विच गल्ला सुनिया वीडियो विच गल्ला सुनदा है यार गाइज वेखो ये छोटा जा बच्चा वे मैं तेरी वीडियो वेखदा तो गाइज तुसी वेख लो नहीं तो इन्हां नाल लाइक शेयर कीता करन यार क्या वे मोड़ पतंग दे साना लाइक शेयर अच्छा वेख सकते हो मेरे को दाने मौजूद इस टाइम असं जा रहे हैं चक्की से तकरीबन शेरू भी कोल है अपने तो शेरू तो आप चढ़ गए हैं तो दाने भी आप रख लें फिलहाल कोल ही चक्की तो आप उत्थे लैके जाते हैं तो उत्थे खाने चक्की का की सिस्टम की हिसाब किताब है कि मुड़ उस तो बाद होर जानवर वगैरह जी कोई चीज़ मिली वो मैं मुड़ मैं तुम्हें चक्की तो मौजूद है ना इतने रखे तो तुलाए न थोड़े जे वो वे लो दाने मैं तुला के चक्की का निजाम वो उस जड़ा है ना वो शैलर की वजह साफ होंगे दाने तो इतने चक्की से पसीने दाने जो मुड़ इस डब्बे ये आने किन्ने बने जी उन्नी अच्छा ठीक हो ओके जी मैं मुड़ कि देर तई आवा अद्धे घंटे चलो अद्धे घंटे बाद मेरे दाने पीस उस तो पहले मैं होर जानवर वगैरह जी कोई बना ली लभी लुभी नहीं तुम चंकी शह खानी माड़ी शह नहीं खाता चलो आओ मैं जिमें कि तुम वेख सकते हो तो बेली जरा रवाना हो चुका है तो हूँ फिलहाल जा रहा मैं अगह जो तुम वेख सकते हो तो नाल ही मेरे नाल रहना इो जी प्यारियाँ चीज़ा तुम खावगा कि सोना जामनू डग्गा और सॉरी डग्गा नहीं आखना गाइज ये जामनू वेड़ा है हाँ तो गाइज तुम आ गए अगह जाके वेख सकते हो गाइज तो मैं होर चीज़ा खाँगा इतनी मजे दिया चीज़ा ना इतने यकीन करो कणक यार माशाला जरा ना येलो हो गई फुल टू तो ये बड़ा यार किसान खुश है पर जरा है ना निनावे का है खदशा के जालाबारी का वो हो गया ना मुड़ काम बहुत खराब हो जाना गाइज जिमें कि तुम वेख सकते हो इतू जरा ना हूँ मैं टर्न लै लिया है देखो यार कि यार सुबह का माहौल है मैं आगे झस आ गई यार यार इस जगह से ना सा मशहूर है ये जगह सब सलूम बहुत होंगे जो सब सलूम में लड़ गया तो मुड़ मेरे घर वाले फोन करके दस दी भाई ठीक है ना हूँ तुम वेख सकते हो मैं स्कूटर भी चला रहा थोड़े न बात भी कर रहा पता नहीं इस राह जो है रोड है ना इतने मतलब ज़्यादातर बहुत घट ट्रैफिक नाले
ਬੰਦਾ ਡਿੱਗ ਡੁੱਬ ਜਾਵੇ ਤਾਂ ਇੱਥੇ ਸੱਟ ਵੀ ਨਹੀਂ ਲੱਗਦੀ, ਨਾਲੇ ਯਾਰ ਤੁਹਾਡੇ ਨਾਲ ਗੱਲ ਕਰਾਂ ਤਾਂ ਮੇਰਾ ਤਾਂ ਦਿਲ ਹੀ ਨਹੀਂ ਲੱਗਦਾ। ਅਤੇ ਫਿਲਹਾਲ ਹੁਣ ਆਪਾਂ ਜਾ ਰਹੇ ਹੈਗਾ, ਕਹਿ ਸਕਦੇ ਹੋ ਸ਼ੇਰੂ ਆਪਣੇ ਨਾਲ ਹੈ, ਅਤੇ ਹੁਣ ਜਿਹੜਾ ਨਾ ਤੁਹਾਨੂੰ ਮੈਂ ਬਹੁਤ ਜ਼ਿਆਦਾ ਮਜ਼ੇ ਦੀਆਂ ਚੀਜ਼ਾਂ ਵਿਖਾਉਣ ਜਾ ਰਿਹਾ। ਜਲਦੀ ਜਲਦੀ ਦੋ ਬੰਦਿਆਂ ਨੂੰ ਸ਼ੇਅਰ ਕਰ ਦਿਓ, ਦੋ ਵੇਖੋ ਸਬਸਕ੍ਰਾਈਬਰ ਮੇਲੀਓ ਵਧਾ ਦੇਵੋ, ਅਤੇ ਲਾਈਕ ਕਿਆ ਕਰਨਾ, ਲਾਈਕ ਵੀ ਕਰ ਦੇਵੋ ਯਾਰ, ਮਿਹਨਤ ਵਾਲੀ ਗੱਲ ਹੈ ਯਾਰ। ਹੁਣ ਹੁਣ ਤਕਰੀਬਨ ਅਸੀਂ ਇੱਥੇ ਮੁਰੱਬੇ ਕੋਲ ਪੜ੍ਹੇ ਹਾਂ, ਅਤੇ ਗਾਈ ਹੁਣ ਵਿਖਿਆ, ਹੁਣ ਤੁਹਾਨੂੰ ਮੈਂ ਕਿਹਾ ਸੀ ਇੱਕ ਐਸੀ ਚੀਜ਼ ਦਾ। ਗੈਸ ਕਰੋ ਮੈਂ ਇੱਥੇ ਕਿਉਂ ਖਲੋਤਾ, ਮੈਂ ਇੱਥੇ ਖਲੋਤਾ ਸਿਰਫ ਤੁਹਾਡੇ ਵਜੇ ਤੋਂ ਤੁਹਾਨੂੰ ਇਹ ਵਿਊ ਵਿਖਾਉਣ ਵਾਸਤੇ, ਅਤੇ ਇਹ ਵਿਊ ਤੁਹਾਨੂੰ ਮੈਂ ਪਹਿਲੇ ਵਿਖਾਉਂਦਾ। ਗਾਈਸ ਇੱਕ ਮਿੰਟ ਇਹ ਚੈੱਕ ਕਰੋ, ਤੋੜ ਤੋੜ ਮਤਲਬ ਕਣਾਂ ਕੀ ਕਣਾਂਗੇ, ਚਾਰ ਚੁੱਪੇ ਅਤੇ ਹਰ ਪਾਸੇ, ਜਿਵੇਂ ਕਿ ਵੇਖ ਸਕਦੇ ਇਹਦੇ ਸਾਈਡ ਤੋਂ ਵੀ ਕਣਾਂਗੇ ਅਤੇ ਇਹਦੂ ਵੀ ਕਣਾਂਗੇ, ਅਤੇ ਇਹਦੇ ਜਿਹੜੇ ਨਾ ਕੁਝ ਸਿੱਟੇ ਜਿਹੜੇ ਨਾ ਉਹ ਗ੍ਰੀਨ ਗ੍ਰੀਨ ਹਨ, ਉਹ ਬਿਲਕੁਲ ਟੋਟਲੀ ਯੈਲੋ ਹੋ ਗਈ, ਅਤੇ ਇਹਨੂੰ ਵੀ ਲੱਗਣੇ ਹਫ਼ਤੇ, ਅਤੇ ਮੈਂ ਕਿਹਾ ਸਾਡੀਆਂ ਕਣਕਾਂ ਨੂੰ ਵੀ ਜਿਹੜਾ ਨਾ ਹੱਥ ਲੱਗ ਜਾਣ, ਅਤੇ ਇਹਦੂ ਵੀ ਜਿਹੜਾ ਇਹਦੀ ਸਾਈਡ ਵਾਲੀਆਂ ਕਣਕਾਂ ਨੂੰ ਨਾ ਹਜੇ ਤਾਈਂ ਮਤਲਬ ਜਿਹੜਾ ਹੈ ਹਜੇ ਤਾਈਂ ਸਾਡੇ ਪਿੰਡ 'ਚ ਕਿਸੇ ਵੀ ਨਹੀਂ ਚਾਈ ਥਰੈਸ਼ਰ ਕੋਈ ਨਹੀਂ ਲੱਗੀ, ਅਤੇ ਇਹ ਵੇਖੋ ਇਹ ਤੁਸੀਂ ਕਣਕ ਚੈੱਕ ਕਰ ਸਕਦੇ ਹੋ, ਅਤੇ ਇਹ ਜਿਹੜਾ ਕੰਮ ਪ੍ਰੋਸੈਸ ਸ਼ੁਰੂ ਹੋ ਜਾਣਾ ਅੱਲਾ ਦੇ ਹੁਕਮ ਨਾਲ 2 ਹਫ਼ਤਿਆਂ ਦਾ ਹੀ। ਵਾਈ ਯਾਰ ਬਿਊਟੀਫੁਲ ਅਮੇਜ਼ਿੰਗ, ਆਓਗਾ ਚੱਲੀਏ ਮੁੜ ਹੋਰ ਤਾਂ ਅਸੀਂ ਆ ਚੁੱਕੇ ਹਾਂ। ਇਹ ਚੈੱਕ ਕਰੋ ਯਾਰ ਮਕਈ ਦੇ ਪੱਠੇ, ਮਾਸ਼ਾਅੱਲਾ ਬੜੇ ਵੱਡੇ ਵੱਡੇ ਸਾਰੇ ਹੋ ਗਏ, ਤਾਂ ਬੜੇ ਖੂਬਸੂਰਤ ਯਾਰ, ਮੈਨੂੰ ਤਾਂ ਬੜੇ ਪਿਆਰੇ ਲੱਗਦੇ। ਪਰ ਗਾਈਜ਼ ਤੁਹਾਡੀ ਆਪਣੀ ਮਰਜ਼ੀ ਹੈ, ਤੁਹਾਨੂੰ ਇਹੋ ਚੀਜ਼ ਅੱਛੀ ਲੱਗਦੀ ਕਿ ਨਹੀਂ ਲੱਗਦੀ, ਪੇਂਡੂ ਮਾਹੌਲ ਕਿਸ ਕੋ ਅੱਛਾ ਲੱਗਦਾ ਯਾਰ, ਗਾਈਜ਼ ਕਮੈਂਟ ਮੈਂ ਬਤਾਏ ਯਾਰ ਆਪ, ਅਤੇ ਆ ਮੈਨੇ ਤਾਂ 10 ਕੱਢ ਦੀ। ਬਸ ਗਾਈਜ਼ ਹੋਰ ਵੀ ਚੀਜ਼ਾਂ ਵਗੈਰਾ ਹਨ, ਉਹ ਮੈਂ ਤੁਹਾਨੂੰ ਖਾਂਦਾ, ਅਤੇ ਹਜੇ ਥੋੜ੍ਹਾ ਜਿਹਾ ਮੈਨੂੰ ਕੰਮ ਹੈ, ਉਹ ਮੈਂ ਕਰ ਲਵਾਂ। ਲੈ ਮੈਂ ਆਖਿਆ ਚੀਜ਼ਾਂ ਬੜੀਆਂ, ਮੈਂ ਆਖਿਆ ਤੁਸੀਂ ਵੇਖ ਵੇਖ ਕੇ ਰਹਿਣ ਅਤੇ ਪਰੇਸ਼ਾਨ ਯਾਰ, ਸ਼ਾਰੀ ਬਾਈ ਆਈ ਕਿਹੜੀਆਂ ਕਿਹੜੀਆਂ ਯਾਰ, ਤੂੰ ਚਾਹਦੀਆਂ ਚੀਜ਼ਾਂ ਦਾ ਜਿਹੜਾ ਨਾ ਭੂਤੀਆ ਪੇੜ ਮੈਂ ਤੈਨੂੰ ਖਾਂਦਾ, ਅਤੇ ਉਹ ਪੇੜ ਵੇਖਣ ਤੋਂ ਪਹਿਲੇ ਯਾਰ ਜਲਦੀ ਜਲਦੀ ਲਾਈਕ ਕਰ ਦਿਉ, ਮਤਲਬ ਜਿਹੜਾ ਨਾ ਉਹਦੇ ਵੇਖ ਕੇ ਥੋੜ੍ਹਾ ਜਿਹਾ ਡਰ ਲੱਗਦਾ, ਅਤੇ ਉਹ ਮੈਂ ਤੈਨੂੰ ਖਾਂਦਾ ਭੂਤੀਆ। ਉਹ ਪੇੜ ਚੈੱਕ ਕਰ ਸਕਦੇ ਹੋ, ਉਹ ਪੇੜ ਮੇਰੇ ਸਾਹਮਣੇ ਮੌਜੂਦ ਹੈ, ਅਤੇ ਇਹ ਵੇਖ ਸਕਦੇ ਛੋਟੀਆਂ ਛੋਟੀਆਂ ਪੱਤੀਆਂ ਜੀ ਉੱਗੀਆਂ ਹੋਈਆਂ ਨੇ ਇਹਦੇ ਉੱਤੇ, ਅਤੇ ਯਾਰ ਬੜਾ ਪਿਆਰਾ ਦਰਖਤ ਹੈ, ਅਤੇ ਇਹ ਤੁਸੀਂ ਵੇਖ ਸਕਦੇ ਹੋ ਯਾਰ, ਵਾਹ ਯਾਰ ਬਿਊਟੀਫੁਲ। ਉਹ ਖੋੜੀ ਵੀ ਹੈ ਇੱਥੇ ਕੋਈ, ਪਤਾ ਨਹੀਂ ਸ਼ਹਿਰ ਹੀ ਹੈ ਕਿਸ ਸ਼ਹਿਰ ਦੀ, ਇਹ ਨਹੀਂ ਪਤਾ ਕਿਹੜੀ ਸ਼ਹਿਰ ਦੀ, ਪਰ ਯਾਰ ਇਹ ਤੁਸੀਂ ਪੇ ਦਰਖਤ ਚੈੱਕ ਕਰੋ ਯਾਰ, ਫੁੱਲ ਡਰਾਵਣਾ ਮਾਹੌਲ ਐਂਡ ਅਮੇਜ਼ਿੰਗ, ਇਹਨੂੰ ਵੇਖ ਕੇ ਨਾ ਦੂਰੋਂ ਵੇਖਣ ਮੋੜ ਡਰ ਲੱਗਦਾ। ਇੱਥੋਂ ਹੁਣ ਤੁਹਾਨੂੰ ਕਲੋਜ਼ ਅਪ ਦਾ ਸੀਨ ਦੇ ਰਿਹਾ, ਅਤੇ ਇਹ ਤੁਸੀਂ ਇੱਕ ਵਿੱਚ ਦਰਖਤਾਂ ਦੇ ਵਿੱਚ ਉਹ ਘਰ ਵੀ ਬਣਾਇਆ ਹੋਇਆ ਜਾਨਵਰਾਂ, ਅਤੇ ਇਹ ਵੇਖੋ ਕਿਤਨਾ ਬਿਊਟੀਫੁਲ ਯਾਰ, ਉਹ ਥੱਲੇ ਜਿਵੇਂ ਲੇਟਿਆ ਨਹੀਂ ਹੁੰਦਾ, ਇੱਕ ਚੀਜ਼ ਲੇਟੀ ਨਹੀਂ ਹੁੰਦੀ, ਉਹ ਹਿਸਾਬ ਹੈ। ਵਾਹ ਯਾਰ ਬਿਊਟੀਫੁਲ, ਕਿਆ ਬਾਤ ਹੈ, ਉਹ ਇਹ ਕਿਸੇ ਦੀ ਰੀੜ ਦੀ ਹੱਡੀ ਵੀ ਪਈ ਹੈ, ਵੇਖ ਲਓ ਗਾਈਜ਼ ਡਰਾਵਣਾ ਮਾਹੌਲ, ਰੀੜ ਦੀ ਹੱਡੀ ਆਏ ਚੈੱਕ ਕਰੋ ਗਾਈਜ਼, ਵਾਓ ਮੈਂ ਤਾਂ ਯਾਰ ਮੈਂ ਤਾਂ ਡਰਾਵਣੇ ਮਾਹੌਲ ਜਾਂਦਾ ਹੀ ਬਣਾ, ਚੈੱਕ ਕਰੋ ਗਾਈਜ਼ ਤੁਸੀਂ ਵੇਖ ਸਕਦੇ ਹੋ। ਉਹ ਤੁਹਾਡੀ ਖੈਰ ਹੋਵੇ, ਮੇਰੇ ਠੁੱਡਾ ਆ ਗਿਆ ਸਾ, ਵੇਖੋ ਗਾਈਜ਼ ਡਰਾਵਣਾ ਡਰਾਵਣਾ ਦਰਖਤ, ਦਰਖਤ ਦੇ ਉੱਤੇ ਕਾਲ ਕੜੀਛੀ ਵੀ ਬੈਠੀ, ਤੈਨੂੰ ਖਾਂਦਾ ਕਿਹੜੀ ਪਿਆਰੀ ਯਾਰ, ਮੈਨੂੰ ਬੜੀ ਪਿਆਰੀ ਲੱਗਦੀ, ਉਹ ਉੱਡ ਗਈ ਯਾਰ, ਨਹੀਂ ਹੈ ਹਜੇ ਵਿਊ ਨਹੀਂ ਸਹੀ ਯਾਰ, ਇਤਨੀ ਮਜ਼ੇ ਯਾਰ, ਪਿਆਰੀ ਜਮ ਨੂੰ ਰੰਗਦੀ ਯਾਰ, ਮੋੜ ਉੱਡ ਗਈ ਯਾਰ, ਤੂੰ ਮੈਂ ਫੈਨ ਸਾਹਮਣੇ ਵੀ ਦਿੱਤੀ ਕਰਾ ਦਿੱਤੀ। ਚਲੋ ਯਾਰ ਕੋਈ ਨਹੀਂ ਯਾਰ, ਚਿੜੀਆਂ ਕੋਈ ਨਹੀਂ, ਬੰਦੇ ਦਿਖਾਈ ਆ ਕਰ, ਅਜੋ ਆਪਾਂ ਅਗਾਂ ਚਲੀਏ ਅਤੇ ਹੋਰ ਤੁਹਾਨੂੰ ਚੀਜ਼ ਦਿਖਾਉਂਦੇ ਹਾਂ, ਅਤੇ ਤੈਨੂੰ ਆਪਣੀਆਂ ਉਹ ਖਲੋਤੀ ਹੋਈ ਦਨੋਂ ਪਿਆ ਤਾਂ ਤਕਰੀਬਨ ਇਹ ਬਾਗ ਵਾਲੀ ਜਗ੍ਹਾ ਹੈ, ਅਤੇ ਇੱਥੇ ਉਹ ਸਕੂਟਰ ਆਪਣਾ ਪਾਰਕ ਕੀਤਾ ਹੈ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਉਹ ਚੈੱਕ ਕਰੋ, ਉੱਥੇ ਸਕੂਟਰ ਅਸੀਂ ਪਾਰਕ ਕੀਤਾ, ਅਤੇ ਹੁਣ ਇੱਥੇ ਨਲਕਾ ਹੈ, ਨਲਕਾ ਲੱਗਾ ਹੋਇਆ, ਅਤੇ ਹੋਰ ਗੁਲਾਬ ਦੇ ਦਰਖਤ ਵੀ, ਅਤੇ ਹੋਰ ਵੀ ਸਭ ਕੁਝ, ਅਤੇ ਤਕਰੀਬਨ ਉਹ ਟਰੈਕਟਰ ਚਲਾਉਂਦਾ ਪਿਆ, ਉਹਨੂੰ ਪਤਾ ਲੱਗ ਗਿਆ ਨਾ ਕਿ ਮੈਂ ਅਮਰੂਦ ਤੋੜ ਰਿਹਾ, ਤਾਂ ਮੇਰੀ ਖੈਰ ਕੋਈ ਨਹੀਂ ਫਿਲਹਾਲ ਵੀ, ਪਰ ਜਿਹੜਾ ਹੈ ਨਾ ਬੰਦਾ ਜਿਹੜਾ ਹੈ ਨਾ ਉਹ ਕਦੀ ਨਹੀਂ ਬਾਜ਼ ਆਇਆ, ਅਤੇ ਮੈਂ ਤਾਂ ਫਿਲਹਾਲ ਆਪ ਕਦੀ ਨਹੀਂ ਬਾਜ਼ ਆਇਆ, ਅਤੇ ਇਸ ਨੂੰ ਪਹਿਲੇ ਜਿਹੜਾ ਨਹੀਂ ਗਾਈ, ਵੈਸੇ ਇਹ ਵਲੋਗ ਬਾਗ ਤਾਂ ਨਹੀਂ, ਇਹ ਵਲੋਗ ਮੈਂ ਕਹਿੰਦਾ ਹਾਂ, ਇਹ ਉਹਦੇ ਸਕੂਟਰ 'ਤੇ ਆਈ, ਅਤੇ ਉਵੇਂ ਮੈਂ ਤੁਹਾਨੂੰ ਆਖਿਆ ਜੱਟ ਸ਼ੁਗਲ ਵਿਖਾ ਲਵਾਂ, ਤਾਂ ਕਰਕੇ ਮੈਂ ਇੱਥੇ ਆਇਆ, ਮੈਂ ਇੱਥੋਂ ਗੁਜ਼ਰ ਰਿਹਾ ਜੀ ਬਲਕਿ, ਅਤੇ ਮੈਂ ਆਖਿਆ ਮੈਂ ਗਾਈ ਨੂੰ ਕੁਝ ਅੱਛੀਆਂ ਚੀਜ਼ਾਂ ਨਾ ਵਿਖਾਵਾਂ, ਖੁਸ਼ਗਵਾਰ ਮਾਹੌਲ ਨਾ ਵਿਖਾਵਾਂ, ਤਾਂ ਗੱਲ ਮਾੜੀ। ਹੁਣ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਫੁੱਲ ਇੰਜੋਏ ਕਰ ਰਿਹਾ, ਇਹਨੂੰ ਜਾ ਰਿਹਾ, ਇਹ ਤੁਸੀਂ ਵੇਖ ਸਕਦੇ ਮੇਰੇ ਪਿੱਛੇ, ਜਿਵੇਂ ਕਿ ਅਗਾਂ ਪਿਛਾਂ ਇਹ ਕਣਕਾਂ ਹਨ, ਇਹ ਫੁੱਲ ਯੈਲੋ ਹੋ ਗਈਆਂ, ਅਸੀਂ ਵੀ ਆਈ ਪੀ ਲੱਗਣੀ ਹੈ ਯਾਰ, ਤੁਸੀਂ ਚੈੱਕ ਕਰ ਸਕਦੇ, ਇਹ ਵਿੱਚੂ ਰਾਹ ਹੈ, ਅਤੇ ਵਿੱਚੂ ਰਾਹ ਕੋਲ ਹੋ ਗਏ, ਉਹ ਦੰਨਾਂ ਕੋਲ ਜਾਣਾ, ਅਗਲੀ ਸਾਈਡ ਕਰ ਲਈ, ਅਤੇ ਹੁਣ ਜਿਹੜਾ ਥੋੜ੍ਹਾ ਜਿਹਾ ਅੱਗੇ ਜਾਂਦਾ ਸ਼ੇਰੂ ਕੋਲ, ਯਾਰ ਉਹਦਾ ਨਾਮ ਮੈਂ ਭੁੱਲ ਜਾਂਦਾ, ਉਹਦਾ ਨਾਂ ਸ਼ੇਰੂ, ਅਤੇ ਹੋਰ ਸ਼ੁਗਲ ਸ਼ੁਗਲ, ਪਰ ਤੁਹਾਨੂੰ ਕਦੀ ਵੀ ਕੋਈ ਜਾ ਸਕਦਾ, ਅਤੇ ਹੁਣ ਫਿਲਹਾਲ ਆਪਾਂ ਜਾ ਰਹੇ ਹਾਂ ਥੋੜ੍ਹਾ ਜਿਹਾ
ਯਾਰ ਪਿੱਛੇ ਸੂਰਜ ਹੈ ਉਹਦਾ ਥੋੜ੍ਹਾ ਵਿਊ ਖਰਾਬ ਆਇਆ ਸੀ ਉਹਦੇ, ਹੁਣ ਤੁਸੀਂ ਇਗਨੋਰ ਕਰਨਾ ਅਤੇ ਇਹ ਵੇਖੋ ਹਾਂ ਇੱਥੇ ਖਲੋਤਾ ਆਇਆ ਤਾਂ ਹੁਣ ਆਪਾਂ ਜਾਂਦੇ। ਗਾਈਜ਼ ਤੁਸੀਂ ਆਵਾਜ਼ ਸੁਣਦੇ ਪਏ ਹੋ, ਕੋਈ ਪੂੰ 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 ਦੀ ਆਵਾਜ਼ ਆ ਰਹੀ ਹੈ, ਪਤਾ ਨਹੀਂ ਕੋਈ ਪਰਿੰਦਾ ਹੀ ਉਹ ਸੀ ਯਾਰ। ਆ ਜਾਓ ਆਪਾਂ ਕਹਾਂ ਚੱਲ ਆਪਾਂ ਨੂੰ ਕੀ, ਅਤੇ ਫਿਲਹਾਲ ਆਪਾਂ ਹੁਣ ਇਹਨੂੰ ਚਾਬੀ ਲੈਂਦੇ ਹਾਂ। ਅਤੇ ਗਾਈਜ਼ ਹੁਣ ਜਿਹੜਾ ਨਾ ਅਸੀਂ ਇਹ ਸਟਾਰਟ ਕਰਨ ਜਾ ਰਹੇ ਹਾਂ ਗੱਡੀ ਆਪਣੀ, ਅਤੇ ਹੁਣ ਥੋੜ੍ਹਾ ਜਿਹਾ ਹੋਰ ਹੈਗਾ ਜਾਂਦੇ ਹੋਰ ਕੋਈ ਜਾਨਵਰ ਵੀ ਇੱਦਾਂ ਉਹ ਤੁਹਾਡਾ ਲੰਗਾਈ ਦਾ। ਇੱਥੇ ਹੁਣ ਮੈਂ ਮੌਜੂਦ ਹਾਂ ਅਤੇ ਇਹ ਮੇਰੇ ਨਾਲ ਤੁਸੀਂ ਚੈੱਕ ਕਰ ਸਕਦੇ, ਇਹ ਸੇਮ ਤਾਂ ਬਗਲੇ ਛਗਲੇ ਆਏ ਹਨ ਮੱਛੀਆਂ ਦਾ ਸ਼ਿਕਾਰ ਕਰਨ, ਅਤੇ ਇੱਥੇ ਆਉਣ ਮੱਛਲੀਆਂ ਯਾਰ ਜੇ ਕਦੀ ਰੂਹ ਹੋਇਆ ਤਾਂ ਇੱਥੋਂ ਜਾਣਾ ਨਾ ਮੱਛਲੀਆਂ ਮੁਛਲੀਆਂ ਨਾਪ ਲਵਾਂਗੇ। ਅਤੇ ਉਹ ਵੇਖੋ ਬਗਲਾ ਨੱਪਦਾ ਪਿਆ ਯਾਰ, ਬਗਲਾ ਕੋਈ ਮੱਛਲੀ ਨਾਪ ਲੈ ਯਾਰ, ਮੁੜ ਗਾਈਜ਼ ਨੂੰ ਵਿਖਾਵੀਏ ਯਾਰ। ਬਗਲਾ ਬੜਾ ਹੁਸ਼ਿਆਰ ਹੁੰਦਾ, ਇਹਨੂੰ ਪਤਾ ਲੱਗ ਜਾਂਦਾ ਮੱਛਲੀ ਦਾ, ਅਤੇ ਇਹਦੇ ਵਿੱਚ ਮੱਛਲੀਆਂ ਵੀ ਉਹ ਟਟੇਰੀ ਜੀ ਵੀ ਹੈ। ਉਹ ਵੇਖੋ ਉੱਡ ਗਈ ਯਾਰ, ਇਹਨੂੰ ਤਾਂ ਕੋਈ ਇਹ ਮੇਰੇ ਕੈਮਰਾ ਨਾਲ ਮੈਂ ਜਦੋਂ ਇਹਦਾ ਨਾਂ ਲੈਂਦਾ ਉੱਡ ਜਾਂਦੀ। ਹੁਣ ਫਿਲਹਾਲ ਆਪਾਂ ਜਾਂਦੇ ਹਾਂ ਅਗਾਂਹ, ਅਤੇ ਇਹ ਜਿਹੜਾ ਨਾ ਬਹੁਤ ਫਾਇਦਾ, ਇੱਥੇ ਮੈਂ ਆ ਗਿਆ ਅਤੇ ਉੱਥੇ ਡੇਰੀ ਜਾ ਕੇ ਚੈੱਕ ਕਰਦੇ ਬਕੈਣਾ ਸਾਡੀਆਂ ਫੁੱਟੀਆਂ ਕਿ ਨਹੀਂ, ਅਤੇ ਹੋਰ ਇਹ ਯਾਰ ਦਰਖਤ ਮੋਨਸਟਰ ਦਰਖਤ ਵੀ ਖਾਂਦੇ ਹਾਂ। ਅਤੇ ਫਿਲਹਾਲ ਜਿਹੜਾ ਨਾ ਸ਼ੇਰੂ ਉਹ ਥੋੜ੍ਹਾ ਜਿਹਾ ਨਾ ਅਗਾਂਹ ਪਾਰ ਕਰਦੇ, ਸ਼ੇਰੂ ਕਰ ਲਵੀਏ ਪਾਰਕ। ਅਤੇ ਹੋਏ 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 ਕਿਤਨੀ ਅੱਛੀ ਛਾਂ ਯਾਰ, ਕਿਤਨੀ ਠੰਡੀ ਛਾਂ, ਅਤੇ ਇਹ ਠੰਡੀ ਛਾਂ ਸਿਰਫ ਇਹ ਬਗੈਣ ਦੀ ਬਹੁਤ ਅੱਛੀ ਛਾਂ ਹੈ। ਚੱਕ ਤੋਂ ਕਿੱਡੀ ਗਾਟੀ ਹੈ ਯਾਰ, ਤੂੰ ਚੱਕ ਤੋਂ ਫੁੱਲ ਛੁੱਲ ਲੱਗੇ ਹੋਏ ਅਤੇ ਯਾਰ ਬੜੀ ਪਿਆਰੀ ਹੈ ਯਾਰ, ਮੈਨੂੰ ਤਾਂ ਬਹੁਤ ਬਿਊਟੀਫੁੱਲ ਲੱਗਦੀ। ਅਤੇ ਇਹ ਵੇਖੋ ਕਿਤਨਾ ਵੀ ਆਈ ਪੀ ਹੈ, ਅਤੇ ਥੱਲੇ ਆਪਾਂ ਬਾਈਕ ਵੀ ਪਾਰਕ ਕਰ ਦਿੱਤੀ, ਅਤੇ ਐਂ ਬਰੈਡੋ ਮਾਹੌਲ ਲੱਗ ਰਿਹਾ, ਤੁਸੀਂ ਚੈੱਕ ਕਰ ਸਕਦੇ ਹੋ ਇਹ ਜਾਲੀ ਵੀ ਪਈ ਹੋਈ ਹੈ। ਅਤੇ ਇਹ ਵੇਖੋ ਇਹ ਪੀਟਰ, ਪੀਟਰ ਮੇਰੇ ਕੋਲ ਬੜੇ ਦਿਨਾਂ ਤੋਂ ਨਹੀਂ ਚੱਲਿਆ, ਇਹ ਟੁੱਟ ਉੱਤੇ ਰੱਖੇ ਹੋਏ, ਪਤਾ ਦੇਸੀ ਜੁਗਾੜ ਲਾਇਆ ਹੋਏ ਨਾ, ਤੁਸੀਂ ਗਾਇਜ਼ ਚੈੱਕ ਕਰ ਸਕਦੇ ਪੀਟਰ। ਅਤੇ ਇੱਥੋਂ ਮੁੜ ਪਾਣੀ ਨਿਕਲਦਾ, ਵਾਓ ਯਾਰ ਬਿਊਟੀਫੁੱਲ। ਅਤੇ ਉਦੋਂ ਜਾ ਕੇ ਖਾਂਦੇ, ਪਿਛਲੀ ਵਾਰੀ ਤਕਰੀਬਨ ਮੈਂ ਆਇਆ ਹੀ ਮਹੀਨਾ ਤਾਂ ਹੋ ਗਿਆ ਮੈਨੂੰ ਇੱਥੇ ਆਉਣ, ਗਾਇਜ਼ ਤੁਸੀਂ ਪਿਛਲਾ ਵੀ ਲੋਕ ਵੇਖ ਕੇ ਦੱਸਿਆ ਜੀ ਪਿਛਲੇ, ਮੈਂ ਇੱਥੇ ਆਇਆ ਹੀ ਇੱਕ ਵਾਰੀ। ਅਤੇ ਇਹ ਚੈੱਕ ਕਰੋ ਯਾਰ, ਇੱਥੇ ਕਿਹੜੀਆਂ ਬੂਟੀਆਂ ਹੋ ਗਈਆਂ ਹੋਈਆਂ, ਸਿਰਫ ਕਵਰ ਕੋਲੀ ਹੋ ਗਈ ਵੇਖ ਲਓ ਗਾਈ। ਅਤੇ ਇਹ ਹੋਰ ਨਾਲੇ ਪਿੱਪਲ ਵੀ ਹੈ, ਪਿੱਪਲ ਦੇ ਵੀ ਨਵੇਂ ਜਿਹੜੇ ਨੇ ਪੱਤੇ ਫੁੱਟ ਰਹੇ। ਅਤੇ ਵਾਹ ਯਾਰ ਬਿਊਟੀਫੁੱਲ, ਬੜਾ ਪਿਆਰਾ ਲੱਗਿਆ ਕਿਉਂਕਿ ਇਹਦੇ ਜਿਹੜੇ ਨਵੇਂ ਪੱਤੇ ਫੁੱਟ ਰਹੇ ਨੇ, ਅਤੇ ਦੂਰੋਂ ਵੇਖਿਆ ਇੰਨੇ ਪਿਆਰੇ ਲੱਗਦੇ ਨੇ ਚਮਕਦੇ ਪੈਣ। ਅਤੇ ਯਾਰ ਜਿਵੇਂ ਕਿ ਗਾਈ ਤੁਸੀਂ ਵੇਖ ਸਕਦੇ ਹੋ, ਵਾਹ ਯਾਰ ਅਮੇਜ਼ਿੰਗ, ਕਿਆ ਵਿਊ। ਗੱਲ ਇਹ ਕਰਨੀ ਹੈ ਕਿ ਇਹ ਚੀਜ਼ ਜਿਹੜੀ ਹੈ ਨਾ ਇਹ ਡੰਡੀ ਜੀ, ਇਹ ਲਾਜ਼ਮੀ ਲਵਾਓ, ਇਹ ਤੁਹਾਨੂੰ ਬੜਾ ਫਾਇਦਾ ਦੇ ਸੀ, ਬੜਾ ਕੰਮ ਦੇ ਸੀ। ਅਤੇ ਇਹ ਚੈੱਕ ਕਰੋ, ਮੈਂ ਆਪਣੇ ਸ਼ੇਰੂ 'ਤੇ ਵੀ ਲਵਾ ਲਈਏ। ਅਤੇ ਗੱਲ ਇਹ ਆਈ ਕਿ ਇਹ ਡੰਡੀ ਮਤਲਬ ਉਹ ਤਾਂ ਬੰਦੇ ਦਾ ਆਪਣਾ ਆਪਣਾ ਹੈ ਕਿ ਯਾਰ ਜਿਵੇਂ ਕਿ ਜਿਵੇਂ ਬੰਦੇ ਦਾ ਨਜ਼ਰੀਆ। ਅਤੇ ਉਸ ਤੋਂ ਨਾਲ ਪਹਿਲੇ ਤੁਸੀਂ ਉਹ ਡੱਗਾ ਰੇੜੀ ਚੈੱਕ ਕਰੋ, ਵਾਓ ਯਾਰ ਇੱਕ ਮਿੰਟ, ਹਾਂ ਇੱਥੇ ਥੋੜ੍ਹਾ ਕਲੋਜ਼ ਹੈ, ਵਾਹ ਯਾਰ ਬਿਊਟੀਫੁੱਲ ਡਗਾ ਰੇੜੀ ਤੁਸੀਂ ਵੇਖ ਲਈਏ। ਅਤੇ ਬਾਬਾ ਜਿਹੜਾ ਨਾ ਭਜਾਈ ਜਾਂਦਾ ਭਜਾਈ ਜਾਂਦਾ, ਪਿੱਛੂ ਵੇਖੋ ਕੱਟੇ ਚੜ੍ਹਦੀ, ਬਾਬਾ ਪਤਾ ਨਹੀਂ ਤੇ ਕੈਮਰੇ ਨੂੰ ਵੇਖ ਕੇ ਤੇੜ ਗਿਆ, ਉਹਨੂੰ ਭਜਾਈ ਜਾਂਦਾ ਉਹਨੂੰ। ਅਤੇ ਗੱਲ ਮੈਂ ਤੁਹਾਨੂੰ ਕਰਨੀ ਆਈ ਗਾਈਜ਼, ਜਿਵੇਂ ਕਿ ਤੁਹਾਨੂੰ ਪਤਾ ਐਂਡਿੰਗ ਵੀਡੀਓ ਅਸੀਂ ਕਰਦੇ ਹਾਂ ਆਪਣੀ ਛੱਤ, ਪਰ ਅੱਜ ਯਾਰ ਇੱਥੇ ਬਹੁਤ ਦੇਸੀ ਮਾਹੌਲ, ਬਹੁਤ ਅਮੇਜ਼ਿੰਗ ਯਾਰ, ਪਰ ਮੈਨੂੰ ਬਹੁਤ ਅੱਛਾ ਲੱਗਦਾ ਮਾਹੌਲ, ਅਤੇ ਤੁਹਾਨੂੰ ਵੀ ਸ਼ਾਇਦ ਅੱਛਾ ਲੱਗਿਆ ਅਸੀਂ, ਮੈਂ ਤੁਹਾਡੇ ਵਾਸਤੇ ਕਰਦਾ ਯਾਰ ਸਭ ਕੁਛ। ਅਤੇ ਮੈਂ ਆਖਿਆ ਯਾਰ ਤੁਹਾਨੂੰ ਅੱਛਾ ਲੱਗੇ ਕਿ ਨਹੀਂ ਗਾਈ ਦੀ ਵੀਡੀਓ, ਕਮੈਂਟ 'ਚ ਦੱਸਣਾ ਯਾਰ ਤੁਸੀਂ, ਮਤਲਬ ਜੋ ਵੀ ਚੀਜ਼ ਮੈਂ ਵਿਖਾਈ ਉਹ ਤੁਸੀਂ ਕਮੈਂਟ 'ਚ ਦੱਸਣਾ। ਅਤੇ ਜਿਹੜੇ ਸਾਰੇ ਕੰਮ ਕੀਤੇ ਨੇ ਯਾਰ ਤੁਹਾਨੂੰ ਅੱਛੇ ਲੱਗਦੇ ਨੇ ਕਿ ਨਹੀਂ ਲੱਗਦੇ, ਜਿਹੜੀ ਚੀਜ਼ ਤੁਹਾਨੂੰ ਚੰਗੀ ਨਹੀਂ ਲੱਗਦੀ ਤੁਸੀਂ ਮੈਨੂੰ ਦੱਸ ਦੇਣਾ ਕਮੈਂਟ 'ਚ, ਅਤੇ ਉਹ ਮੈਂ ਚੇਂਜ ਕਰ ਲੈ ਸਾਂ। ਅਤੇ ਹੋਰ ਬਸ ਲਾਈਕ ਕੀਤਾ ਕਰ, ਸ਼ੇਅਰ ਕੀਤਾ ਕਰ, ਕਮੈਂਟ ਕੀਤਾ ਕਰ ਯਾਰ, ਚੰਗਾ ਮਾਡਲ ਲਾਫਿਜ਼, ਦੋਵਾਂ ਯਾਦ ਰੱਖਿਆ ਗਿਆ ਜੀ।